ਸਤਿਗੁਰ ਤੇਰੀ ਓਟ ਤੇਰਾ ਆਸਰਾ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚਖੰਡ ਵਾਸੀ ਤਨ ਤਨ ਸੰਤ ਬਾਬਾ ਤ੍ਰਿਲੋਕ ਸਿੰਘ ਜੀ ਮਹਾਰਾਜ ਸੱਚਖੰਡ ਵਾਸੀ ਤਨ ਤਨ ਸੰਤ ਬਾਬਾ ਗੁਰਮੇਲ ਸਿੰਘ ਜੀ ਮਹਾਰਾਜ ਸੱਚਖੰਡ ਵਾਸੀ ਤਨ ਤਨ ਸੰਤ ਬਾਬਾ ਸੁਰਿੰਦਰ ਸਿੰਘ ਜੀ ਮਹਾਰਾਜ ਔਰ ਦੇਸ਼ਾਂ ਵਿਦੇਸ਼ਾਂ ਤੋਂ ਆਈ ਹੋਈ ਪਿਆਰੀ ਸਾਧ ਸੰਗਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਨੂੰ ਮਹੀਨੇ ਦਾ ਨਾਮ ਦੱਸਣ ਲੱਗੇ ਹਾਂ। ਮਹਾਰਾਜ ਸੱਚਖੰਡ ਚੋਂ ਕਿਰਪਾ ਕਰਨ ਵਿਸਾਖ ਬੀਤਿਆ ਤੇ ਜੇਠ ਚੜਿਆ, ਵਿਸਾਖ ਬੀਤਿਆ ਤੇ ਜੇਠ ਚੜਿਆ, ਵਿਸਾਖ ਬੀਤਿਆ ਤੇ ਜੇਠ ਚੜਿਆ। ਮਹਾਰਾਜ ਆਪ ਸਭ ਨੂੰ ਨਾਮ ਦਾਨ ਬਖਸ਼ਣ, ਤੰਦਰੁਸਤੀ ਬਖਸ਼ਣ, ਆਪ ਸਭ ਦਾ ਮਹੀਨਾ ਖੁਸ਼ੀਆਂ ਭਰਿਆ ਹੋਵੇ। ਨਾਲ ਹੀ ਇਸ ਮਹੀਨੇ ਵਿੱਚ ਸਤਸੰਗ ਕਰਦੇ ਬਾਨੀ ਸੱਚਖੰਡ ਵਾਸੀ ਧੰਨ ਧੰਨ ਸੰਤ ਬਾਬਾ ਤ੍ਰਿਲੋਕ ਸਿੰਘ ਜੀ ਮਹਾਰਾਜ ਦਾ ਜਨਮ ਦਿਹਾੜਾ, ਜਿਨ੍ਹਾਂ ਨੇ ਆਪ ਨਾਮ ਜਪਿਆ, ਹੱਥੀਂ ਕਿਰਤ ਕੀਤੀ ਤੇ ਨਾਮ ਜਪਾਇਆ ਵੀ, ਔਰ ਅਨੇਕਾਂ ਜੀਵਾਂ ਨੂੰ ਰੂਹਾਂ ਨੂੰ ਆਪਣੇ ਅਸਲ ਟਿਕਾਣੇ ਉਸ ਪਰਮੇਸ਼ਰ ਦੇ ਘਰ ਪਹੁੰਚਾਇਆ। ਔਰ ਐਸੇ ਸੰਤਾਂ ਮਹਾਂਪੁਰਖਾਂ ਲਈ ਕਬੀਰ ਸਾਹਿਬ ਕਹਿੰਦੇ ਨੇ, ਆਗ ਲਗੀ ਆਕਾਸ਼ ਮੇਂ ਜੜ ਜੜ ਬੜੇ ਅੰਗਾਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਔਰ ਮੈਂ ਸਮਝਦਾ ਕਿ ਬਿਨਾਂ ਗੁਰੂ ਤੋਂ ਜੀਵ ਇਸ ਤਰ੍ਹਾਂ ਹੈ ਜਿਵੇਂ ਦਰਿਆ ਵਿੱਚ ਬਿਨਾਂ ਮਲਾਹ ਤੋਂ ਬੇੜੀ, ਜਿਹੜੀ ਉੱਥੇ ਦਰਿਆ ਦੇ ਵਿਚਕਾਰ ਡੱਕੇ ਡੋਲੇ ਖਾਂਦੀ ਹੈ। ਉਸੇ ਤਰ੍ਹਾਂ ਜੀਵ ਬਿਨਾਂ ਗੁਰੂ ਤੋਂ ਇਸ ਸੰਸਾਰ ਵਿੱਚ ਬੇਸ਼ੱਕ ਜਿੰਨੀਆਂ ਮਰਜ਼ੀ ਬੁਲੰਦੀਆਂ ਹਾਸਲ ਕਰ ਲਏ, ਪਰ ਉਹਦੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਸਾਡੀ ਬਹੁਤ ਹੀ ਵੱਡੇ ਭਾਗ ਹਨ ਕਿ ਸਾਡੇ ਵਿੱਚੋਂ ਕਈਆਂ ਨੂੰ ਸਤਿਗੁਰ ਬਾਬਾ ਤ੍ਰਿਲੋਕ ਸਿੰਘ ਜੀ ਮਹਾਰਾਜ, ਸਤਿਗੁਰ ਬਾਬਾ ਗੁਰਮੇਲ ਸਿੰਘ ਜੀ ਮਹਾਰਾਜ ਜਾਂ ਸਤਿਗੁਰ ਬਾਬਾ ਸੁਰਿੰਦਰ ਸਿੰਘ ਜੀ ਮਹਾਰਾਜ ਜੀ ਸੰਗਤ ਕਰਨ ਦਾ ਮੌਕਾ ਮਿਲਿਆ। ਪਰ ਕੇਵਲ ਸੰਗਤ ਨਾਲ ਗੱਲ ਨਹੀਂ ਬਣਦੀ, ਗੱਲ ਉਦੋਂ ਬਣਦੀ ਆ ਜਦੋਂ ਅਸੀਂ ਗੁਰੂ ਦੇ ਦੱਸੇ ਹੋਏ ਬਚਨਾਂ ਤੇ ਚੱਲੀਏ। ਪਰ ਅਸੀਂ ਮਨ ਦੇ ਤਾਬੇ ਹੋ ਕੇ ਇਸ ਦੁਨੀਆਂ ਦੇ ਵਿਸ਼ਿਆਂ ਵਿਕਾਰਾਂ ਵਿੱਚ ਫਸ ਜਾਈਦਾ। ਉੱਪਰੋਂ ਉੱਪਰੋਂ ਅਸੀਂ ਜਿੰਨੇ ਮਰਜ਼ੀ ਚਿੱਟੇ ਚੋਲੇ ਪਾ ਲਈਏ, ਮਨ ਵਿੱਚ ਜੇ ਸਾਡੇ ਮੈਲ ਆ, ਸਾਡੇ ਚੋਰ ਆ, ਤਾਂ ਕੋਈ ਫਾਇਦਾ ਨਹੀਂ।
ਦਿਲਾਂ 'ਚ ਸਾਡੇ ਨੀਤਾਂ ਮਾੜੀਆਂ, ਉੱਪਰੋਂ ਅਸੀਂ ਇੱਕ ਦੂਜੇ ਦੇ ਭੈਣ ਭਾਈ ਬਣੇ ਹਾਂ, ਕੋਈ ਫਾਇਦਾ ਨਹੀਂ। ਪਿਆਰੀ ਸਾਧ ਸੰਗਤ, ਆਪਣੇ ਦਿਲ 'ਤੇ ਹੱਥ ਰੱਖ ਕੇ ਸੋਚੋ ਕਿ ਐਸੇ ਝੂਠੇ ਜੀਵਨ ਦਾ ਕੀ ਫਾਇਦਾ ਜਿਸ ਵਿੱਚ ਅਸੀਂ ਆਪਣੇ ਆਪ ਨਾਲ ਨਹੀਂ ਸੱਚੇ ਹੋ ਸਕਦੇ। ਜੇ ਅਸੀਂ ਆਪਣੇ ਆਪ ਨਾਲ ਸੱਚੇ ਹੋਣਾ ਹੈ ਤਾਂ ਸਾਨੂੰ ਉਸ ਅਕਾਲ ਪੁਰਖ ਦੇ ਦੱਸੇ ਹੋਏ ਭੇਜੇ ਹੋਏ ਸੰਤਾਂ ਦੇ ਬਚਨਾਂ 'ਤੇ ਚੱਲਣ ਦੀ ਲੋੜ ਆ। ਉਹ ਕੀ ਬਚਨ ਨੇ? ਉਹ ਹੈ ਸੇਵਾ, ਸਤਸੰਗ ਅਤੇ ਸਿਮਰਨ। ਇਹ ਤਿੰਨੋਂ ਚੀਜ਼ਾਂ ਇੰਟਰਲਿੰਕ ਨੇ, ਤਿੰਨੋਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ। ਜਦੋਂ ਅਸੀਂ ਸੱਚੇ ਮਨ ਨਾਲ ਨਿਰਸਵਾਰਥ ਹੋ ਕੇ ਸੇਵਾ ਕਰਦੇ ਹਾਂ ਤਾਂ ਸਾਡਾ ਹੰਕਾਰ ਸਾਡੀ ਦੇਹ ਦੇ ਵਿੱਚੋਂ ਨਿਕਲ ਜਾਂਦਾ ਹੈ। ਸਾਡੀ ਰੂਹ ਜਿਹੜੀ ਵਿਕਾਰਾਂ ਦੇ ਸੰਗਲਾਂ 'ਚ ਜਕੜੀ ਹੁੰਦੀ ਹੈ ਉਹ ਟੁੱਟਣ ਲੱਗ ਜਾਂਦਾ ਹੈ। ਔਰ ਸਤਸੰਗ ਨਾਲ ਸਾਡੇ ਉਸ ਪ੍ਰਭੂ ਦੀ ਭਗਤੀ ਦੀ ਪ੍ਰੇਮ ਪਿਆਰ ਜਾਗਦਾ ਹੈ, ਕਿਉਂਕਿ ਬਿਨਾਂ ਪ੍ਰੇਮ ਤੋਂ ਉਸ ਪਰਮੇਸ਼ਰ ਦੀ ਭਗਤੀ ਅਧੂਰੀ ਹੈ। ਇਸੇ ਲਈ ਗੁਰੂ ਗੋਬਿੰਦ ਸਿੰਘ ਸਾਨੂੰ ਸਮਝਾਉਂਦੇ ਨੇ ਕਿ ਜਿਨ ਪ੍ਰੇਮ ਕਿਉ ਤਿੰਨ ਹੀ ਪ੍ਰਭ ਪਾਇਓ। ਸੋ ਜਦੋਂ ਅਸੀਂ ਸੇਵਾ ਅਤੇ ਸਤਸੰਗ 'ਚੋਂ ਨਿਕਲਦੇ ਹਾਂ ਤਾਂ ਸਾਡੀ ਰੂਹ ਨਿਰਮਲ ਹੋ ਜਾਂਦੀ ਹੈ, ਔਰ ਜਦੋਂ ਅਸੀਂ ਨਾਮ 'ਤੇ ਫਿਰ ਬੈਠਦੇ ਹਾਂ ਤਾਂ ਕੁਦਰਤੀ ਆਪਣੀ ਰੂਹ ਨੌਵਾਂ ਦੁਆਰਿਆਂ 'ਚੋਂ ਨਿਕਲ ਕੇ ਆਪਣੇ ਅਸਲ ਦਸਵੇਂ ਦੁਆਰੇ ਪਹੁੰਚ ਜਾਂਦੀ ਹੈ ਜਿੱਥੇ ਪਰਮੇਸ਼ਵਰ ਆਪ ਬੈਠਾ ਹੈ। ਸੋ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਪਹਿਲਾਂ ਤਾਂ ਆਪਣੇ ਆਪ ਨਾਲ ਸੱਚੇ ਹੋਣ ਦੀ ਬਿਰਤੀ ਬਣਾਓ, ਔਰ ਆਪਣੇ ਜੀਵਨ ਵਿੱਚ ਸੇਵਾ, ਸਿਮਰਨ ਅਤੇ ਸਤਸੰਗ ਨੂੰ ਲਾਗੂ ਕਰੋ। ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਵੱਲ ਇੱਕ ਕਦਮ ਚੱਲਦੇ ਹਾਂ, ਪਰਮੇਸ਼ਵਰ ਸਾਡੇ ਕੋਲ ਕਰੋੜਾਂ ਕਦਮ ਚੱਲ ਕੇ ਆਉਂਦਾ ਹੈ। ਇੱਕ ਕਦਮ ਚੱਲਣ ਦੀ ਲੋੜ ਆ, ਪਰਮੇਸ਼ਵਰ ਅੱਗੇ ਸਾਨੂੰ ਗੱਲ ਨਾਲ ਲਾਉਣ ਲਈ ਖੜ੍ਹਾ ਹੈ ਔਰ ਆਪਣੇ ਰੰਗ ਵਿੱਚ ਰੰਗਣ ਲਈ ਖੜ੍ਹਾ ਹੈ। ਔਰ ਜਦੋਂ ਉਸ ਪਰਮੇਸ਼ਵਰ ਦਾ ਰੰਗ ਚੜ੍ਹ ਜਾਂਦਾ ਤਾਂ ਕਿਸੇ ਸ਼ਾਇਰ ਨੇ ਲਿਖਿਆ ਕਿ ਰੰਗਤ ਐਸੀ ਚੜ੍ਹੀ ਰੰਗ ਤੁਹਾਰਾ ਲੇਕਰ, ਕਿਆ ਸੇ ਕਿਆ ਹੋ ਗਏ ਹਮ ਨਾਮ ਤੁਹਾਰਾ ਲੇਕਰ। ਵਾਹਿਗੁਰੂ ਜੀ ਕਾ ਖਾਲਸਾ।